ਮੁਨਸ਼ੀ ਸਾਹਿਬ, ਬੱਕਰੀ ਬਿਮਾਰ ਹੈ ਅਤੇ ਇਸ ਨੂੰ ਹਸਪਤਾਲ ਲੈ ਕੇ ਜਾਣ ਦੀ ਲੋੜ ਹੈ। ਕਿਰਪਾ ਕਰਕੇ ਜਾਨਵਰਾਂ ਦੇ ਆਵਾਜਾਈ ਵਾਲੇ ਨੂੰ ਕਾਲ ਕਰੋ। ਹੈਲੋ ਡਰਾਈਵਰ, ਬੱਕਰੀ ਬਿਮਾਰ ਹੈ ਅਤੇ ਇਸ ਨੂੰ ਹਸਪਤਾਲ ਲੈ ਕੇ ਜਾਣ ਦੀ ਲੋੜ ਹੈ। ਕਿਰਪਾ ਕਰਕੇ ਵਾਹਨ ਲਿਆਓ। ਠੀਕ ਹੈ ਮੁਨਸ਼ੀ ਸਾਹਿਬ, ਮੈਂ 10 ਮਿੰਟ ਵਿੱਚ ਆ ਜਾਂਦਾ ਹਾਂ। ਛੇ
ਹੈਲੋ ਡਰਾਈਵਰ, ਘੋੜੇ ਨੂੰ ਜੂ ਵਿੱਚ ਲੈ ਜਾਓ। ਕਿਰਪਾ ਕਰਕੇ ਇੱਕ ਵਾਹਨ ਲੈ ਆਓ। गाय ਨੂੰ कसाई ਦੀ ਦੁਕਾਨ ਤੇ ਲੈ ਜਾਓ।